अस्सलाम वालेकुम जी दोस्तों, की हाल चाल है तुहाडे? ठीक ठाक हो, खरीयत दे नाल हो? उम्मीद है कि सारे दोस्त खैर खरीयत दे नाल होणगे। थोड़ा जिहा टाइम निकलदा पिया सी ते मैं कोशिश कीती कि दोस्तां नूं अच्छा तो अच्छा शौक करावां, ते कल सारे दोस्तां नूं सियालकोट दा शौक करवाया। अज असीं फैसलाबाद दे विच मौजूद हां। फैसलाबाद दे बड़े सीनियर उस्ताद ने, उस्ताद दिलबर हुसैन उर बोधी, जिन्हां ने अपनी पूरी जिंदगी सिर्फ कबूतरबाजी दे उत्ते वक्फ कर दित्ती आ, होर काम कोई नहीं कीता, या भलवानी की है या शौक किया, बस होर कोई काम नहीं किया, सारी जिंदगी यारी सज्जनी दे विच इन्होंने काट दी। फैसलाबाद के पुराने और सीनियर उस्तादा दे विच और बाजी मेकर उस्तादा दे विच इन्हों का शुमार हुंदा है। जरा मलंग टाइप ने, बिल्कुल सादा आदमी ने, कोई वल फरेब नहीं है, कोई धोखा नहीं है, कोई मतलब किसी किस्म की इन्हों दिल के अंदर वह गल नहीं। तो बड़े अरसे का मेरा दिल से कि मैं इन्होंने थोड़ी मुलाकात करावा, अज अल्लाह तला ने मौका बना दिता, तो मेरे को टाइम भी सी, तो मैं क्या मैं जरा ना सारे दोस्तों इन्होंने बनाए हुए कबूतर का शौक कराव। बड़े बड़े कबूतर ने लोगों के कोल अच्छे, लेकिन ये जो पुराने उस्ताद ने यह अपनी गल तो नहीं जाते, तो ना ही मतलब जरा ना नवे तो नवा एक्सपैरीमेंट करते, ये अपनी गल के उपर ही खड़े रहते हैं। कबूतर इन्होंने को पुराने ने, अली वाले कबूतर ने, होर किसी कबूतर इदा मनते कोई नहीं। अली वाले कबूतर के नाल इन्होंने टैडी मिक्स किए हुए ने, तो कोई तीसरी नस्ल बनाई है, वह भी बहुत अच्छा काम कर रही, बड़ा रिजल्ट दे रही है। हुण उस्ताद होना तो दिल इस गल के उपर आ कि मैं मतलब मेरे को कुछ टाइम का भी इशू हैगा उन्होंने, तो इस करके हुण कबूतर विचो दे भी देंगे। तो नंबर मैं उन्होंने विच मैनशन कर दिता, गपशप के वास्ते कैमरे का रुख उन्होंने वाल करता तुहानू, और तुहानू शौक कराना, तो इंशाला मजीद गल्लां उस्तादा दे सामने होनी आ। अस्सलाम वालेकुम सर जी, थोड़ा अज अगे कर लो कुर्सी नूं। की हाल ने उस्ताद जी? राजी हो, खरीए ते सेहता तबीता ठीक ने तुहाडी? ते उस्ताद जी, कबूतरबाजी दे मतलब सारी जिंदगी कबूतरां दे विच कढ दित्ती, ते सारे कबूतरां दीआं नस्लां नाल वाह वी तुहाडा पैंदा रिहा, ठीक है। अली वाले कबूतर तुसीं आपणे को संभाल के रखे, तुहाडे को आए कित्थों आ, ते इन्हां दा रिजल्ट की आ? मेरे कबूतर शाम 7 बजे तक, 5 बजे तो बाद छूना, मैंने किसी ने उस तो पहले छू को नहीं सकता। मेरा आने की रिकॉर्ड है, 24 साल की घर अपने बहुत जी चौबीस मान साहब गया, सारा इलाका पुराने उस्ताद जाने फिर मैं बाजी इन्नी उड़ाई, फिर दुनिया मेरे पिछे पै गई। पर मैं जो कबूतर है ना जी सियालकोटी, मैं इन्हों से बड़ा मुतमैन हाँ। मेरे को कबूतर अली वाला, ये मैं इन्हों का बाप दिखाया 2017 किसी अपने हथ, ये मेरे को कबूतर है ना, और इंशाला इन्हों का बड़ा अच्छा रिजल्ट है। एक तो उत्तों गर्मी के जाने वाले जी, अच्छा जी, सब तो वही इन्हों की हैगी है कि एक घर में वापस नहीं मारते, अच्छा जी, इन्हों खुराक पानी दो, तो कबूतर उड़ते हैं, उड़ते नहीं जी, ये नहीं उड़ते, फिर दुनिया के कबूतर कौन उड़े? बिल्कुल जिथे मर्जी इन्होंने क्रॉस दो, और अच्छे तो अच्छे यही कबूतर कबूतर बना दो, ठीक है ना जी। बाकी मेरा चलो अच्छे बंद है, बाकी मेरा फैसलाबाद सीनियर उस्ताद जी ने मेरे तो ने, मेरे बॉस चौधरी रहमान साहब और मेरे जो दोस्त ने साडा क्लब जरा चौधरी सात चार उस्ताद मजदूर गिल वगैरह, तो जनाब चौधरी जैन जट साहब भी साढ़े इस मीडिया के लिए भी इन्हों की बड़ी कारकर्दगी रही है साढ़े ग्रुप के नाल, ठीक है ना जी। तो फैसलाबाद जमी आसल साहब ने, होर जिन्हें भी दोस्त ने कहता ना ना लावा तो यार परेशान ना होना कि उस्ताद ने साडा ना नहीं लिया है। बहरहाल मेरा तो इन्होंने दोस्तों भी सलाम, और पाकिस्तान के अच्छे और सीनियर खिलाड़ियों भी सलाम, जिंदाबाद। अच्छा उस्ताद जी, की ओर नाम कबूतर तुम उड़ाते रहे, कबूतरबाजी होंगी रही, किन्ने घर थोड़ी बाजी उड़ती रही है, उदो टैंपरेचर की पैंदा सी? टैंपरेचर तो उस्ताद जी 44 तो उत्ते होते मजा आता, पर पहले तो कोई कबूतर लगी। देखो मैं जिनी बाजी उड़ाई है अपने घर तो लाके तो बहर तक, मैं जेल ही डाना वा सूट सूट या चेतर वगैरह मेरे समझ नहीं आता, न्याण की उड़ जाएगी ठीक है। घर सामने पला तो मेरी 17 घर ने बाजी उड़ी है, अपना पला का घट है, ठीक है। तो घरों मेरिया बाजिया 2-4 घर उड़ी ने, 11,000 की बाजी हो, 87, 88, 99 च 11,000 रुपया भी बड़ा होगा, सही गल। कबूतर शाम अज भी लोग जैन भाई भी लोग कहते हो बड़ा मीडिया बड़ा जी जमाना बड़ा तेज हो गया, जमाना तेज की हो गया वो मेडिसिन जी अभी 20-30-35 साल पहले लाई है मोटी वाले वर्जे से काम कर रही दुनिया, हाँ जी,
देखो एक कबूतरबाजी अच्छी भी नहीं, कबूतर मर जाती है, सुक भी जाते हैं, बहरहाल आपको अपना खेल पानी है। कबूतर पहले भी शाम बैठे, लोहरी बैठे, फैसलाबाद च बैठे, चनोर सगोदा वगैरह शहरों में कबूतर। पिंडी एक उस्ताद रही बख्श हुंदा सी, उन्हां दा नाम हुंदा सी साडे लोक, उन्हां दे भी कबूतर शाम में बैठे। हुण पिंडी दा इलाका जमाना बड़ा तेज तरीन है, कबूतर शाम उत्ते बहिंदे ही रहिंदे है, ये कोई गल नहीं। उस्ताद जी तुसीं पिछे जदों मैं इंटरव्यू कीता सी उदों काफी कबूतर पिंडी तुसीं दित्ते भी सीगे जी। पिंडी बड़ा अच्छा रिजल्ट आई, चोरी जवान दे सी, उन्हें मैंने कहा उस्ताद तुसीं परेशान सी कबूतर लैण लगा, तुहाडे कबूतर बैठ रहे आ 6 बजे 5 बजे 7 बजे। ਵਾਹ ਜੀ ਵਾਹ ਜੀ, ਤੁਸੀਂ ਆਪਣੇ ਉਹਨਾਂ ਕਬੂਤਰਾਂ ਦੇ ਬੱਚੇ ਮੇਰੇ ਕੋਲ ਫਰੀ ਲੈ ਜਾਓ। ਮੈਂ ਕਿਹਾ ਨਹੀਂ, ਮੈਂ ਮੁੱਲ ਦਿੱਤੇ ਸੀ, ਮੈਂ ਮੁੱਲ ਹੀ ਲਵਾਂਗਾ, 12 ਤਿੰਨ ਨਸੀਬ ਹੋਣ, ਸ਼ਿਕਾਇਤ ਤਾਂ ਨਹੀਂ ਹੈਗੀ ਉਹਨਾਂ ਕਾ ਕੋਈ ਸ਼ਿਕਾਇਤ। ਬਸ ਇਹੀ ਗੱਲ ਆ ਕਿ ਜੇ ਕਿਸੇ ਨੂੰ ਸ਼ਿਕਾਇਤ ਨਾ ਹੋਵੇ, ਇਸ ਤੋਂ ਵੱਡੀ ਵੀ ਕੋਈ ਗੱਲ ਨਹੀਂ ਹੁੰਦੀ। ਮੈਂ ਸ਼ਿਕਾਇਤ ਦਾ ਮੌਕਾ ਦਵਾਂ ਤਾਂ ਮੇਰੀ ਜਾਨ ਕੱਢ ਲੈਣੀ ਹੈ ਇਸ ਤਰ੍ਹਾਂ। ਪਰ ਇੱਕ ਮੇਰੇ ਦੋਸਤ ਨੇ, ਮੈਂ ਉਹਨਾਂ ਨਾਲ ਇੱਥੇ ਗੱਲ ਕਰ ਲੈਂਦਾ, ਉਹਨਾਂ ਦਾ ਥੋੜ੍ਹਾ ਜਿਹਾ ਮੇਰੇ 'ਤੇ ਸਾਹ ਨਾ, ਮਤਲਬ ਖਾਲਿਦ ਜਹਾਂਗੀਰ ਸਾਹਿਬ ਉਹ ਅਮਰੀਕਾ ਹੁੰਦੇ ਨੇ ਜਨਾਬ, ਥੋੜ੍ਹਾ ਜਿਹਾ ਸਾਹ ਨਾ, ਮਤਲਬ ਸਾਹਿਬ ਵੀਡੀਓ ਜਾਨ ਜੱਟੀ ਚੱਲ ਰਹੀ ਹੈ ਅਤੇ ਅੱਜ ਮੈਨੂੰ ਲੈ ਨੇ ਆਪਣੇ ਨਾਲ, ਅਤੇ ਮਲਕ ਸਾਹਿਬ ਅਗਰ ਗਲਤੀ ਗੁਲਤੀ ਨਾ ਸਮਝੋ ਤਾਂ ਮੈਂ ਤੁਹਾਡਾ ਭਾਈ ਵੀ ਹਾਂ। ਉਹ ਥੋੜ੍ਹੇ ਜਿਹੇ ਸਾਹ ਨਾਤ ਨੇ, ਕਬੂਤਰਬਾਜ਼ੀ ਦਾ ਤਾਂ ਖੇਲ ਹੈ, ਇਹ ਆ ਜਾਣਾ ਅਤੇ ਚੱਲ ਜਾਣਾ, ਤੋ ਮੇਰੇ ਨੰਬਰ ਨਾਲ ਤੁਸੀਂ ਟੱਚ ਕਰਿਓ ਅਤੇ ਇਨਸ਼ਾਅੱਲਾ ਤੁਹਾਡੀ ਕੋਈ ਸ਼ਿਕਾਇਤ ਜਿਹੜੀ ਉਹ ਦੂਰ ਕਰ ਦਿਆਂਗਾ। ਕਬੂਤਰਾਂ ਵਾਸਤੇ ਨਹੀਂ, ਨਾ ਤੁਹਾਡਾ ਮੇਰਾ ਸਾਹ ਕਬੂਤਰਾਂ ਵਾਸਤੇ ਨਹੀਂ, ਮੈਂ ਤੁਹਾਨੂੰ ਇਨਸ਼ਾਅੱਲਾ ਤੁਹਾਨੂੰ ਸ਼ੌਕ ਆ ਕਬੂਤਰਾਂ ਦਾ, ਕਬੂਤਰ ਭੇਜਾਂਗਾ ਔਰ ਬਗੈਰ ਕਿਸੇ ਲਾਲਚ ਤੋਂ, ਬਗੈਰ ਕਿਸੇ ਪੈਸੇ ਇਨਸ਼ਾਅੱਲਾ, ਅਤੇ ਔਰ ਰਿਜ਼ਲਟ ਦੇਣਗੇ ਜੇ ਦੁਨੀਆਂ ਦੇ ਸ਼ਾਮ ਪੈਂਦੇ। ਚਲੋ ਸਾਡੇ ਸ਼ਾਮ ਨਹੀਂ ਬਹਿਣਗੇ, ਸਾਡੇ 6-5 ਵਜੇ ਤੇ ਬਹਿਣਗੇ ਜੀ, ਬਹਿਣਗੇ ਇਨਸ਼ਾਅੱਲਾ। ਠੀਕ ਹੈ ਨਾ ਜੀ, ਅੱਲਾਹ ਪਾਕ ਕਰਮ ਕਰੇਗਾ। ਮਲਕ ਖਾਲਿਦ ਜਹਾਂਗੀਰ ਸਾਹਿਬ ਉਹ ਯਾਰ, ਬਸ ਫਿਰ ਮੈਂ 4 ਸਾਲ ਪਹਿਲਾਂ ਦਾ ਤੁਹਾਡਾ ਮੇਰੇ ਦਿਲ 'ਚ ਪਿਆਰ ਹੈ, ਤੁਹਾਡਾ ਪਿਆਰ ਮੇਰੇ ਦਿਲ 'ਚ ਹੈ ਔਰ ਇਨਸ਼ਾਅੱਲਾ ਮੁਲਾਕਾਤ ਹੋਏਗੀ। ਨੰਬਰ ਮੇਰਾ ਤੁਹਾਨੂੰ ਪਤਾ ਹੀ ਆ, 56002240 0300 56002240, ਇਹ ਮੈਂ ਤੁਹਾਡੇ ਇੱਕ ਆਸਾਨ ਨਾਲ ਜਿਹੜੇ ਨਾ ਉਹ ਦੂਰ ਕਰਨਾ ਚਾਹੁੰਦਾ, ਗੁੱਸਾ ਵੀ ਨਾ ਕਰੀਓ ਅਤੇ ਲਾਜ਼ਮੀ ਕਰਨਾ ਮੈਂ ਉੱਥੇ ਜਾ ਵਜਣਾ ਵਾ ਲੈ ਕੇ ਆਪਣੇ ਕਬੂਤਰ। ਠੀਕ ਆ ਜੀ, ਠੀਕ ਆ ਉਸਤਾਦ ਜੀ, ਕਬੂਤਰ ਦਾ ਸ਼ੌਕ ਕਰਾਓ, ਕਿਹੜਾ ਤੁਹਾਡਾ ਫੇਵਰੇਟ ਕਬੂਤਰ ਤੁਸੀਂ ਹੱਥ 'ਚ ਫੜਿਆ ਹੋਇਆ? ਮੇਰਾ ਕਬੂਤਰ ਇਹ ਹੀ, ਮੇਰੇ ਉਸਤਾਦ ਦੇ ਕਬੂਤਰ ਸੀ, ਉੱਥੋਂ ਚੱਲੇ ਆ ਰਹੇ ਨੇ, ਇਹਨਾਂ ਨੂੰ ਕੋਈ ਦੁਨੀਆਂ ਦਾ ਬੰਦਾ ਇਹ ਨਹੀਂ ਕਰ ਸਕਦਾ ਕਿ ਮੇਰਾ ਕਬੂਤਰ। ਅੱਛਾ ਜੀ, ਜ਼ਰਾ ਇੱਧਰ ਕਰੋ ਨਾ, ਫੜ ਕੇ ਰੱਖੋ, ਫੜ ਕੇ ਰੱਖੋ, ਸਿਆਣੇ ਅਲੀ ਵਾਲੇ, ਇਹ ਨਹੀਂ ਕਹਿ ਸਕਦਾ ਕਿ ਯਾਰ ਮੇਰੇ ਘਰੋਂ ਗਿਆ। ਜੀ ਦੋਸਤੋ ਦੇਖੋ ਤੁਸੀਂ, ਤੁਹਾਨੂੰ ਇਹ ਕਬੂਤਰਾਂ ਦਾ ਦੇਖਣ ਦਾ ਮਜ਼ਾ ਵੀ ਆਏਗਾ। ਵਾਕਈ ਇਹ ਕਬੂਤਰ ਜਿਹੜੇ ਨੇ ਨਾ, ਇਹ ਮਕਸਦ ਨਾ ਨਯਾਬ ਕਬੂਤਰ ਨੇ, ਇਹਨਾਂ ਦਾ ਪੱਲਾ ਦੇਖੋ ਕਿਹੜਾ ਕਿਹੜਾ ਇਹਨਾਂ ਦਾ। ਇੱਕ ਮਿੰਟ ਸਰ, ਤੁਸੀਂ ਇੱਦਾਂ ਹੀ ਰੱਖੋ ਹੱਥ ਇੱਥੇ ਜੀ ਦੋਸਤੋ, ਬਸ ਆ ਜੀ ਇੱਥੇ ਕੀ ਰੱਖਣਾ, ਦੇਖੋ ਇਹਨਾਂ ਦਾ ਕਿੱਡਾ ਇਲ ਇਲ ਜਿੱਡਾ ਪੱਲਾ ਹੈ ਇਸ ਕਬੂਤਰ ਦਾ। ਠੀਕ ਹੈ ਜੀ, ਬਗਲ ਦੇਖੋ ਕਿੰਨੀ ਅੱਛੀ ਹੈ, ਬਾਹਰ ਦੇ ਪਰਾਂ ਦੀ ਤਰਤੀਬ ਦੇਖੋ ਕੈਸੀ ਹੈ, ਅੱਖ ਦਿਖਾਉਣਾ ਸਾ ਜੀ ਜ਼ਰਾ ਜੀ, ਅੱਖ ਤਾਂ ਦੇ ਸ਼ਿਕਾਇਨਾ ਪੂਰਾ ਕਬੂਤਰ ਹੈ ਮਾਸ਼ਾਅੱਲਾ, ਬਹੁਤ ਆਲਾ ਜੀ, ਬਹੁਤ ਹੀ ਆਲਾ, ਪੂਰੇ ਕੁੰਦੇ ਦਾ ਭਾਈ ਕਬੂਤਰ ਹੈ ਮਾਸ਼ਾਅੱਲਾ, ਪੂਰਾ ਕੁੰਦਾ ਖੋਲ ਗਿਆ ਮਾਸ਼ਾਅੱਲਾ, ਫਿਰ ਵੀ ਕੋਈ ਖਲਾ ਨਹੀਂ ਜੀ ਮਾਸ਼ਾਅੱਲਾ। ਦੂਸਰੇ ਸਾਹ ਜੀ ਕਿਹੜਾ ਕਬੂਤਰ ਹੈ, ਇਹ ਫੜਾ ਦਿਓ ਬੇਟੇ ਨੂੰ, ਇਹ ਮੇਰਾ ਵੀ ਬੜਾ ਫੇਵਰੇਟ ਕਬੂਤਰ ਹੈ। ਕਬੂਤਰ ਨੇ ਸ਼ਾਮ ਪਾਉਂਦੇ ਨੇ ਯਾਰ ਗੱਲ ਮੁਕਾ, ਆਵਾਜ਼ ਮੇਰੀ ਫਿਰ ਸੁਣ ਲਓ, ਮੈਂ ਗਰਮੀ ਤੋਂ ਹੀ ਬਾਜ਼ੀ ਸ਼ੁਰੂ ਕੀਤੀ, ਬਚਪਨ 'ਚ ਜੇਠ ਪਹਿਲੀ ਬਾਜ਼ੀ ਉਡਾਈ ਜੇ, ਔਰ ਇਨਸ਼ਾਅੱਲਾ ਜੇਠ ਹੀ ਉਡਾਉਂਦਾ ਆ ਲੱਖਾਂ ਕਬੂਤਰ, ਹੱਥ 'ਚੋਂ ਗੁਜ਼ਰ ਚੁੱਕੇ, ਉਰਲਾ ਉਰਲਾ ਕੁੰਦਾ ਖੋਲੋ ਪਹਿਲੇ, ਪਰ ਪੂ ਝੜ ਗਏ ਨੇ, ਕੋਈ ਬਾਤ ਨਹੀਂ, ਹੁਣ ਜੀ ਬੁੱਢੇ ਹੋਏ ਪਏ ਜੀ ਦੋਸਤੋ, ਅੱਛੇ ਕਲਰਸ ਦੇ ਅੱਛੇ ਪ੍ਰੋਮਨੈਂਟ ਕਬੂਤਰ ਨੇ ਪੱਕੇ, ਸਿਰੀਆਂ ਬਹੁਤ ਅੱਛੀਆਂ ਨੇ, ਸ਼ਕਲਾਂ ਬਹੁਤ ਅੱਛੀਆਂ ਨੇ ਜੀ। ਉਸਤਾਦ ਜੀ ਤੀਸਰਾ ਕਬੂਤਰ ਫੜੋ ਕਿਹੜਾ, ਤੇ ਇਹਨਾਂ ਨੂੰ ਮਿਲਾ ਕੇ ਤੁਸੀਂ ਅੱਗੇ ਕਿਹੜੇ ਕਬੂਤਰ ਬਣਾਏ ਆ, ਉਹਨਾਂ ਦਾ ਵੀ ਸ਼ੌਕ ਕਰਾ। ਇਹਦੇ ਗੋਲਡਨ ਸ਼ੋਲਡਰ ਨਹੀਂ, ਇਹਨਾਂ 'ਚ ਮਾਰਦਾ ਹੈਗਾ ਆਪਣੇ ਕਬੂਤਰ ਆ, ਮੋਤੀਆਂ ਵਾਲੇ ਪਾਲੇ, ਬਟੇਰੇ ਪਾਲੇ, ਠੀਕ ਹੈ ਨਾ ਜੀ, ਅਤੇ ਇਹਨਾਂ ਨੂੰ ਆਪਸ 'ਚ ਤਾਂ ਕਿ ਨਾ ਰੰਗ ਕਲੀਅਰ ਅੱਖ ਕਲੀਅਰ, ਅਤੇ ਜੇ ਮੈਂ ਕੋਈ ਪਾਲਾਂ ਗੋਲਡਨ ਸ਼ੋਲਡਨ ਤਾਂ ਫਿਰ ਉਹ ਅੱਖ ਵੀ ਖਰਾਬ ਹੋ ਗਈ, ਰੰਗ ਵੀ ਖਰਾਬ ਹੋ ਗਿਆ। ਹਾਂ ਮੈਂ ਗੋਲਡਨ ਪਾਇਆ ਵਾ, ਉਹਦੇ ਮੈਂ ਤੁਹਾਨੂੰ ਪੱਠੀਆਂ ਦਿਖਾਉਂਦਾ ਵਾਂ, ਇੱਕ ਮਾਦੀ ਮੇਰੀ ਅਲੀ ਵਾਲੀ ਹੈ, ਉਹਦੇ ਨੂੰ ਕਲਾਸ ਕਰਾ ਕੇ ਮੈਂ ਉਹਦੀਆਂ ਤੁਹਾਡੇ ਅੰਦਰ ਪਹਿਲੇ ਚੈੱਕ ਕਰ ਰਿਹਾ ਚਾਹਾਂਗਾ।
माशाल्लाह जबरदस्त। होर केड़े साजी कबूतर ने अपना जेड़े कोई तुसी बीच बनाए ने? कोई नहीं बैठा रहे, बैठा रहे फैसल भाई। फड़ो केड़े केड़े ने ये मेरा बेटा जी, आ मेरा पोतरा, कबूतरा बड़ा बदमाश कबूतर बन गया। आ तेरी फोटो खिंचाई, हूं तू अपने कबूतर दिखाने। ए मेरा पोतरा जी, अगे आप अपनी फिल्म के कबूतर बड़ा आशिक है। हां तेरे कड़े कबूतर ने, केड़ा उड़ता तेरा अजकल? एक छोटा उड़दा, एक निको, इन्हें ना रखे जी अपने कबूतर। अच्छा जहाज बिस्किट डिप डिप कर रहे हैं। बस भाई उरे ले आओ, फड़ के बाहर ले आओ, उन्हां दा फड़ के शौक कराइए। हाँ जी मादी दिखावांगे। अली अली ठीक है। छोटे भाई ए फोन फड़ लोगे तुसी? तुसी सिर्फ ना एंड फड़, बस एंड फड़ के रखना। कबूतर सार नूं फड़ा दे और मजा ना आवे ते फिर जांदे। और मैनूं सच्ची, मैं भी स्क्रीन देख रही ना जिथे, मैं तुहानूं कहिंदा ना ये इत्थे, मेहरबानी तुहाडी इत्थों ना तुसी इहनूं जरा विच क्लोज करो। मैं दित्ता होया टच इहनां कबूतरां नूं, लेकिन ओह खलीफा नवीद साहब वाले टैडी ने जी उस्ताद को करके ते बड़े खूबसूरत कबूतर बनाए, बड़े स्मार्ट और बड़े मजेदार कबूतर बनाए। देखो दुमा कैसिया ने जी उस्ताद जी। अच्छा भाई ए केड़ा कबूतर है? अली वाले ते जी उस्ताद जी एदा शौक हो गया कबूतरी का? माशाल्लाह बड़ी खूबसूरत कबूतरी बन गई, क्या बात है। उस्ताद नूं फड़ाओ जी, उस्ताद शौक कराएगा तो मैं इधर मोबाइल में दिखाऊंगा। जबरदस्त जी उस्ताद जी। मौलवी नूं कल ही बुलाना पुत, मौलवी आंदा इत्थे कोई? अच्छा की कहना मौलवी? फिर तस्वीर बना के गया वो केड़ा मौलवी सी उस्ताद जी? की कहना गल कर रहा जी ना? नहीं वो फिर अच्छा जी
ਹੁਣ ਮੇਰੇ ਘਰ ਕਿਦੋਂ ਆਣਾ ਤੂੰ? ਮੈਂ ਤੈਨੂੰ ਬੋਤਲ ਵੀ ਪਿਆਵਾਂਗਾ, ਤੈਨੂੰ ਮਿਠਾਈ ਵੀ ਖਵਾਵਾਂਗਾ। ਆ ਜਾ ਹੁਣ। ਕਿੱਦਣ? ਕੱਲ? ਕੱਲ ਨੂੰ ਪੱਕਾ? ਇੰਤਜ਼ਾਰ ਕਰਾਂਗਾ ਤੇਰਾ ਕੱਲ ਮੈਂ। ਚਲੋ ਜੀ, ਆ ਜਾਓ ਜੀ, ਕਬੂਤਰਬਾਜ਼ੀ ਕਰੀਏ। ਹਾਂ ਅੱਛਾ ਜੀ, ਜਾ ਲਈ ਮਦਦ। ਕਿਆ ਬਾਤ ਹੈ ਜੀ ਉਸਤਾਦ ਜੀ, ਹੱਥ ਕਿਹੜਾ? ਅਲੀ ਵਾਲੇ ਕਬੂਤਰ ਜਿਹੜੇ ਨਾ ਜੀ, ਇਹ ਬਸ ਸਾਰਾ ਕੁਝ 35 ਵਾਲੇ ਕਬੂਤਰਾਂ ਦਾ ਹੈਗਾ ਬਣਿਆ ਹੋਇਆ। ਅੱਜ ਮੈਂ ਦੱਸਦਾ ਖੁੱਲ ਕੇ। ਦੱਸ ਦਿਓ। ਜਿੰਨੇ ਮੈਂ ਬਟੇਰੇ ਕਬੂਤਰ ਬਣਾਏ ਸੀ, ਮੈਂ ਕਹਿੰਦਾ ਯਾਰ ਮੇਰੇ ਭਾਈ ਗੁੱਸਾ ਗਾਸਾ ਨਾ ਕਰੀਏ, ਸਾਰੇ ਤੁਸੀਂ ਬੇਵਕੂਫ ਹੋ, 35 ਵਾਲੇ ਕਬੂਤਰਾਂ ਦੇ ਬਣਾਏ। ਅੱਛਾ, ਲੋਕ ਬਟੇਰੇ ਬਟੇਰੇ ਉਸਤਾਦ ਜੀ ਦੇ ਦਿਓ, 35 ਵਾਲਾ ਕਬੂਤਰ ਸੀ ਮੇਰੇ ਕੋਲ ਦੇ ਬਣਾਉਂਦਾ ਰਿਹਾ ਵਾ। ਅਲੀ ਵਾਲੇ ਔਰ 35 ਵਾਲੇ ਬਟੇਰੇ ਕਬੂਤਰ ਇੱਕ ਹੀ ਨਸਲ ਹੈਗੀ ਹੈ, ਇੱਕੋ ਕੌਮ ਹੈ। ਚਲੋ ਮੰਨ ਲੈਂਦੇ ਉਸਤਾਦ। ਇਹ ਜਿਹੜਾ ਪਰਵਾ ਨਾ ਜੀ, 35 ਵਾਲੇ ਦਾ ਪਹਿਲੇ 7 ਮੀਟਰ ਦੀ ਕੰਨੀ ਨਿਕਲਦਾ ਰਿਹਾ ਜਾਨਵਰ ਕਬੂਤਰ ਸੀ। ਠੀਕ ਹੈ। ਅਲੀ ਵਾਲੇ ਕਬੂਤਰਾਂ ਦਾ ਵੀ ਸਲੇਟੀ ਨਿਕਲਦਾ। ਅੱਛਾ, 7ਵਾਂ 8ਵਾਂ, ਠੀਕ ਹੈ ਨਾ ਜੀ। ਔਰ ਪੁਰਾਣੇ ਕਬੂਤਰ ਤੁਸੀਂ ਦੇਖ ਲਓ, ਜੋ ਕੋਈ ਪੁਰਾਣਾ ਉਸਤਾਦ ਇਹ ਗੱਲ ਨੂੰ ਮੇਰੇ ਨੂੰ ਆਊਟ ਕਰ ਦੇ ਤੇ ਮੈਂ ਕਬੂਤਰਬਾਜ਼ੀ ਤੋਂ ਫਾਰਿਗ ਹਾਂ। 7ਵਾਂ 8ਵਾਂ 9ਵਾਂ ਪਰ ਇਹ ਇਹਨਾਂ ਕਬੂਤਰਾਂ ਦਾ ਇਨਸ਼ਾਅੱਲਾ ਕਾਲਾ ਔਰ ਸਲੇਟੀ ਨਿਕਲਦਾ। ਬਾਕੀ ਫਿਰ ਹੋਰ ਦਿਖਾਓ ਕਬੂਤਰ ਦੇ ਹਿਸਾਬ ਨਾਲ। ਲੋ ਜੀ, ਇਹ ਮਾਦੀ ਦੇਖੋ ਕੈਸੀ ਕਬੂਤਰੀ ਨਿਕਲੀ ਹੋਈ ਵਿੱਚ। ਉਹ ਉੱਥੋਂ ਅੰਦਰ ਜਾ ਵੜ ਕੇ ਆਪਣਾ ਕਬੂਤਰ ਕੋਈ ਕੱਢ ਕੇ ਲਿਆ, ਮੈਂ ਵੇਖਾਂ ਤੇਰੇ ਕਿਹੜਾ ਕਬੂਤਰ। ਜੀ ਇਮਰਾਨ ਸ਼ਾਹ ਸਾਹਿਬ, ਕੀ ਹਾਲ ਜੇ ਸਰ? ਕਰੀਏ ਤੇ ਸਾਦੋ ਕਬੂਤਰ ਤੇ ਫੜੋ ਡਾਂਡੀ ਦੇ ਉੱਤੇ ਜਿਹੜੇ ਬੈਠੇ ਦੋ, ਵੇਖੇ ਉਹ ਵੇਖ ਲਏ ਪਹਿਲੇ ਕਿ ਨਹੀਂ? ਉਹ ਲਿਆਓ ਫਿਰ, ਪਹਿਲੇ ਉਹ ਲਿਆਓ, ਆਹ ਵੀ ਦਿਖਾਓ। ਅੱਛਾ, ਇਹਦਾ ਕੀ ਨਾਂ ਹੈ? ਬੱਬਰ ਸ਼ੇਰ। ਆ ਕਬੂਤਰ ਹੈ ਇਹ ਮੋਤੀਆਂ ਦਾ ਜੀ, ਇਹ ਆ ਬਟੇਰੀ ਹੈ ਜੀ ਪਹਿਲੀ ਵਾਰੀ ਤੇ ਤੀਸਰਾ ਵੀ ਕਲਾਸ ਹੈ ਇਹਨਾਂ ਦਾ। ਹੂੰ। ਅੱਛਾ ਜੀ, ਇਹ ਕਿਹੜਾ ਸਾਜ ਜੀ ਕਬੂਤਰ ਹੈ? ਬੱਬਰ ਸ਼ੇਰ ਕਬੂਤਰ ਹੈ ਜੀ, ਅਲੀ ਵਾਲਾ ਮੋਤੀਆਂ ਦਾ ਜੀ। ਕਬੂਤਰ ਫੜਦੇ ਨਹੀਂ ਲੱਗਦਾ ਹੈ ਨਾ, ਫੜੇ ਨਹੀਂ ਕਦੀ। ਆ ਉਰਲਾ, ਹਾਂਜੀ ਬੁਰਾ ਮਨਾਉਣ ਲੱਗਾ। ਹਾਂਜੀ, ਬਸ ਠੀਕ। ਰਿਸ਼ੀ ਦਾਦਾ ਜੀ ਉਹਦਾ ਭਰਾ ਹੈ। ਅੱਛਾ ਜੀ, ਉਹਨੂੰ ਪਹਿਲਾਂ ਛੱਡੋ, ਇਹ ਬੁਰਾ ਬੁਰਾ ਮਨਾਉਣ ਲਿਆ। ਤੈਨੂੰ ਛੱਡ ਦਿੱਤੇ, ਇਹ ਫੜੋ ਭਾਜੀ। ਜੱਗ ਥੋੜ੍ਹੀ ਮੇਰੀ ਖਰਾਬ ਆ। ਕੋਈ ਗੱਲ ਨਹੀਂ, ਉਹ ਸਾਰੇ ਅਸਲ ਕਬੂਤਰ ਹੀ, ਰੰਗ ਹੀ ਇਹ ਅੱਖਾਂ ਦੇ ਸੇਮ। ਓਏ ਨਹੀਂ, ਦੂਸਰਾ ਦਿਖਾ। ਆਹੀ ਨਾ, ਨਹੀਂ ਨਹੀਂ ਦੂਸਰਾ ਦੂਸਰਾ ਕਾਲਾ ਫੜ ਕੇ। ਓਏ ਇਹਨੂੰ ਖਵਾ, ਨਹੀਂ ਛੱਡ ਦੇ ਦਾਸੀ। ਨਹੀਂ ਆ ਨਹੀਂ ਉੜਦਾ। ਉਹ ਇਹ ਦੂਜ ਦਾ ਦੇ ਨਹੀਂ ਹੋਣਾ, ਤੇਰਾ ਚੰਗਾ ਕਬੂਤਰ ਦਿਖਾਉਣਾ ਤੇ ਰੰਗਾ ਦਿਖਾਉਣਾ। ਮਾਸ਼ਾਅੱਲਾ। ਆਓ ਭਾਈ ਦਿਖਾਓ, ਹੋਰ ਕਿਹੜਾ ਦਿਖਾਉਣਾ ਜੇ? ਉਹ ਨੁੱਕਰ ਵਾਲਾ ਕਬੂਤਰ ਦਿਖਾਤਾ ਤੁਸੀਂ, ਇਹ ਵਾਲਾ ਆ ਜ਼ਮੀਨ ਤੇ ਦਰਵਾਜ਼ੇ ਦੇ ਅੱਗੇ ਫਿਰਦਾ ਜੌਂਸੀ ਦਾ ਜੇ? ਦਿਖਾਓ। ਠੀਕ ਹੈ, ਆ ਜਾਓ। ਆਹ ਫਸਲ ਛੱਡ ਹੀ ਆ ਗਏ ਜੀ ਉਸਤਾਦ ਜੀ। ਇਹ ਕਿਹੜੀ ਕਬੂਤਰੀ? ਅੱਛਾ, ਨਕਰਾਸ ਨੇ ਚਾਰ ਨੂੰ ਮਲਾਏ, ਟੈਡੀ ਮੋਤੀਆਂ ਵਾਲੇ ਬਟੇਰੇ ਜਿਹਨੂੰ ਕਹਿੰਦੇ ਅੱਡੀ ਵਾਲੇ, ਤੇ ਬਸ 35 ਵਾਲਾ ਜੋ ਸਭ ਕੁਝ ਹੈਗੀ। ਔਰ ਡਾਰਾਂ ਇਨਸ਼ਾਅੱਲਾ ਅੱਛੀ, ਬਹੁਤ ਅੱਛੇ ਨਜ਼ਰ ਹੀ ਆ ਰਹੇ ਮਾਸ਼ਾ ਅੱਲਾਹ ਪਾਕ ਨਹੀਂ। ਸਭ ਤੋਂ ਵੱਡੀ ਗੱਲ ਇਹ ਕਿ ਇਹਨਾਂ 'ਚ ਸਿਆਣ ਔਰ ਅਕਲ ਬਹੁਤ ਆ। ਅੱਛਾ ਜੀ, ਗੱਲ ਕਰਦੇ ਹਾਂ ਇੱਕ ਜੀ? ਕਰ ਦਿਓ ਕਰ ਦਿਓ, ਜੋ ਦਿਲ 'ਚ ਕਰ ਦਿਓ, ਪਰ ਕਿਸੇ ਦਾ ਦਿਲ ਨਾ ਟੁੱਟੇ, ਇਹੋ ਜਿਹੀ ਗੱਲ ਨਾ ਕਰਿਓ। ਦਿਲ ਨਹੀਂ ਤੋੜਦੇ ਕਦੀ, ਅੱਖ ਬਣਾਉਣ ਵਾਸਤੇ ਅੱਖ ਦੇਖੀ ਗਈ ਹੈ ਜਾਂ ਜੋੜਾ ਲਾਉਣ ਵਾਸਤੇ? ਲੋਕ ਕਬੂਤਰ ਬਾਦ ਜਿਹੜਾ ਭਾਈ, ਕੋਈ ਵੀ ਬੰਦਾ ਗੁੱਸਾ ਨਾ ਕਰੇ, ਅੱਖ ਨੂੰ ਦੇਖ ਪਿਆ ਬਾਤ ਅਕਲ ਬਣਦਾ। ਕਬੂਤਰ ਦੀ ਅਕਲ ਅੱਖ ਜਿਹੜਾ ਮਰਜ਼ੀ ਸਾਹਿਬ ਨਾਲ ਆਉਂਦਾ ਕੱਲ੍ਹ, ਔਰ ਇਨਸ਼ਾਅੱਲਾ ਦਿਲ ਬਦਲ ਬੰਦੀ ਮਿਲਾ। ਅੱਛਾ ਜੀ,
ਅਕਲ ਹਮੇਸ਼ਾ ਜਿਸ ਚੀਜ਼ ਦੀ ਆ ਦਿਮਾਗ 'ਚ ਆ ਔਰ ਉਸਤਾਦ ਕਹਿੰਦੇ ਹੁੰਦੇ ਸੀ ਪੁਰਾਣੇ ਕਿ ਇਹ ਜ਼ਹਿਨ ਬਹੁਤ ਆ ਜ਼ਹਿਨ ਦਾ ਮੈਨਾ ਅਕਲ ਜ਼ਹਿਨ ਦਾ ਮੈਨਾ ਅਕਲ ਠੀਕ ਹੈ ਨਾ ਜੀ ਅੱਖਾਂ ਰੋਸ਼ਨੀ ਅੱਖਾਂ ਦੇਖਣ ਦਾ ਰਸਤਾ ਉਹ ਅਸੀਂ ਆਪ ਦੇਖਣੀ ਕਿ ਕਿਹੜਾ ਅਸੀਂ ਜੋੜਾ ਲਾਉਣਾ ਅਤੇ ਕਿਹਨੇ ਵਾਪਸੀ ਘਰ ਆ ਠੀਕ ਹੈ ਨਾ ਜੀ ਇਹ ਮੇਰਾ ਭਾਈ ਇਹ ਕਬੂਤਰ ਨੇ ਦੇਸੀ ਜਿਹੇ ਕਬੂਤਰ ਨੇ ਔਰ ਇਹ ਵਾਪਸੀਆਂ 'ਤੇ ਆਟੋਮੈਟਿਕ ਘਰ ਮਾਰਦੇ ਨੇ ਅਤੇ ਦੇਸੀ ਕਬੂਤਰ ਸਿਆਲਕੋਟ 'ਚ ਨੇ ਬਾਕੀ ਤਾਂ ਫਿਰ ਕੰਮ ਉਸਤਾਦ ਜੀ ਜਿਹੜੇ ਕੋਈ ਦੋਸਤ ਤੁਹਾਡੇ ਨਾਲ ਰਾਬਤਾ ਕਰਨ ਕਿਸੇ ਨੂੰ ਕਬੂਤਰ ਉਡਾਉਣ ਦੇ ਵਿੱਚ ਵੀ ਹੈਲਪ ਚਾਹੀਦੀ ਹੋਵੇ ਤਾਂ ਦਿਓਗੇ ਦੇਖੋ ਮੈਂ ਯਕੀਨਨ ਜੱਟ ਸਾਹਿਬ ਕਾਫੀ ਲੋਕ ਕਾਫੀ ਉਸਤਾਦ ਸਾਹਿਬ ਜਿਹੜੇ ਮੇਰੇ ਕੋਲ ਉਸਤਾਦ ਜਿਹੜੇ ਨੇ ਯਾਨੀ ਸਾਡੇ ਬੋਸ ਸਮਝ ਲਓ ਕਿ ਪਾਕਿਸਤਾਨ ਦੇ ਬੋਸ ਜਿਨ੍ਹਾਂ ਨੇ ਮੀਡੀਆ 'ਤੇ ਇਹ ਸਾਰਾ ਪ੍ਰੋਗਰਾਮ ਦਿੱਤਾ ਪਹਿਲੇ ਮੇਰੇ ਪੋਤਰੇ ਦਾ ਕਬੂਤਰ ਦਿਖਾਓ ਜੀ ਆਉਣ ਦਿਓ ਜੀ ਇਹ ਤੇਰਾ ਕਬੂਤਰ ਆਖੋ ਹੀ ਦਿਖਾ ਜੀ ਅੱਖ ਦਿਖਾ ਬਈ ਬੱਬਰ ਸ਼ੇਰਾ ਅੱਖ ਦਿਖਾ ਹੁਣ ਜੀ पूरे भार ना जरा गुस्से ना वे गुस्से ना होया तेरा कबूतर आ गया ओ तू आ गया ठीक हो गया ना चलो जी हां जी उस्ताद जी मैं क्या कोई दोस्त तुहाडे नाल राबता करना चाहे के मतलब शौक दे हवाले ना कोई कबूतर खराब हो जांदे आ या कबूतरां नू मसला बन जांदा आ कबूतर उडाण लई हेल्प चाहीदी होवे ते तुहाडे नाल राबता कर लैण जनाब अपने बॉस दी पंजाब दे क्या साहब दे शिगर्द ने बल्कि उस्ताद ने उस्ताद जी साहब कंडे वाले उन्होंने एक बारी कबूतर खराब हुए तो उन्होंने मैंने कहा उस्ताद जी मेरे वाकफ नहीं थे उस्ताद जी की हेल्प चाहिए थी मैं की कहते मेरे कबूतर इंजा जी बीमार हो गए ने मैं क्या दिली साहब उस्ताद उस्ताद ने कहा उस्ताद अच्छा मैं उन्होंने कहा पहला नंबर आ कबूतरी फाड़ उरली अच्छा अच्छा मैं कहा जी पहला नंबर से मेरे ना ये हालत दो कि जिन्नी तमाम तुहाडे कोल मेडिसिन है ना इन बाहर फेंका ठीक है ਮੈਡੀਸਨ ਦੇ ਮਰੀਜ਼ ਹੋਏ ਪਏ ਹੋ ਅਤੇ ਇਹਨਾਂ ਨੂੰ ਮੈਡੀਸਨ ਨੂੰ ਬਾਹਰ ਸੁੱਟੋ ਔਰ ਦਰਾਜ ਅਤੇ ਉਸਤਾਦ ਜੀ ਸਾਹਿਬ ਜਿੱਦਾਂ ਨੇ ਸਮਝ ਕੋ ਨਹੀਂ ਉਹ ਆਪਣਾ ਸੁਪਨਾ ਐ ਨਹੀਂ ਹੈਗੀ ਉਹ ਅੱਛਾ ਜੀ ਦੱਸੋ ਨਾ ਫਿਰ ਕੀ ਇਲਾਜ ਆ ਜਿਹੜਾ ਕਬੂਤਰ ਪੋਟਾਂ ਰੋਕੇ ਉਹਨੂੰ ਕੀ ਦੇਣ ਲੋਕੀ ਪਲਟਾ ਮਾਰ ਕੇ ਦੁੱਧ ਨਹੀਂ ਦਿਓ ਤੇ ਕਬੂਤਰ ਬਿਲਕੁਲ ਠੀਕ ਹੈ ਲੰਮੀ ਚੋਰੀ ਤਾਂ ਖੇਲੇ ਚ ਹੈ ਹੀ ਨਹੀਂ ਫੜੀ ਫਿਰ ਕਬੂਤਰ ਲੱਗੇ ਆ ਸ਼ਾਮ ਤੱਕ ਸਾਡਾ ਕਬੂਤਰ ਫਿਰ ਲੱਗੀ ਜਾਂਦਾ ਜੀ ਪਰ ਇਨਸ਼ਾਅੱਲਾ ਮੈਂ ਕਈਆਂ ਦੋਸਤਾਂ ਕੋਲ ਗਿਆ ਜੀ ਕਬੂਤਰ ਸਾਰੀ ਜ਼ਿੰਦਗੀ ਮੇਰੇ ਹੱਥ 'ਚ ਲੱਖਾਂ ਕਬੂਤਰ ਨਿਕਲ ਕੇ ਉਡਾਉਂਦਾ ਹੀ ਰਹਿਣਾ ਹਾਲੇ ਵੀ ਹੋਣ ਦਾ ਕੱਲ੍ਹ ਜਾ ਰਿਹਾ ਜੀ ਬੀਮੇ ਜਾਂ ਜੇਲ੍ਹ ਠੀਕ ਹੈ ਠੀਕ ਹੈ ਖਲੀਫਾ ਸਾਹਿਬ ਨੇ ਭੇਜਣਾ ਮੈਨੂੰ ਕਬੂਤਰ ਉਡਾਉਣੇ ਉਡਾਉਣ ਦਾ ਵੀ ਕੋਈ ਐਡਾ ਕੰਮ ਹੀ ਨਹੀਂ ਹੈਗਾ ਜੀ ਠੀਕ ਹੈ ਲੇਕਿਨ ਘਰ ਵਾਲੇ ਚੰਗੇ ਹੋਣੇ ਚਾਹੀਦੇ ਯਾਰ ਅੱਛਾ ਜੀ ਨਾ ਵਿਗੜ ਜਾਣਾ ਘਰ ਵਾਲੇ ਇੱਕ ਸਕਿੰਟ 'ਚ ਲੜ ਪੈਂਦੇ ਹੋ ਵਿਗੜਨਾ ਤਾਂ ਵੋ ਤੇ ਲੈ ਇੱਥੋਂ ਮਸ਼ੀਨ ਵਾਂਗੂ ਜਾਂਦੇ ਜਦੋਂ ਘਰ ਜਾਂਦੇ ਚੌਧਰੀ ਅੱਛਾ ਜੀ ਉਹ ਮਾਸ਼ਾਅੱਲਾ ਕਹਿਰ ਹੋ ਗਈ ਇਹ ਨਹੀਂ ਪਤਾ ਉਸਤਾਦ ਜੀ ਵੀ ਕੌਂਦਰ ਵਗੈਰਾ ਗਏ ਆ ਇਹ ਅੱਲਾ ਦਾ ਕਰਮ ਵੀ ਹੈ ਮਾਸ਼ਾਅੱਲਾ ਜੀ ਬਹੁਤ ਅੱਛੀ ਪੱਠੀ ਹੈ ਲਓ ਜੀ ਹੋਰ ਕਿਸੇ ਕਬੂਤਰ ਦਾ ਸ਼ੌਕ ਕਰਾਉਣਾ ਜੇ ਕਰਾਓ ਬਿਸਮਿਲ੍ਲਾ ਹੁਣ ਜਦੋਂ ਜਿਹੜੇ ਤੁਹਾਡੇ ਕਬੂਤਰ ਉਹਨਾਂ ਦਾ ਕਰਾਓ ਸ਼ੌਕ ਜੀ ਦੋਸਤੋ ਦੇਖੋ ਡੈਡੀ ਕਬੂਤਰ ਸਾਰ ਨੇ ਅਲੀ ਵਾਲੇ ਪਾ ਕੇ ਬਣਾਏ ਆ ਬੜੇ ਖੂਬਸੂਰਤ ਬਣੇ ਆ ਬੜੇ ਆਲਾ ਬਣੇ ਆ ਬਹੁਤ ਅੱਛੇ ਬਣਾਏ ਜੀ ਕਬੂਤਰ ਛੱਡੋ ਭਾਈ
लो जी हुण तुहानू उस्ताद अपने फेवरेट कबूतर दिखाउण लगा जिन्हां उस्ताद दी शनाखत बने जिहड़े कबूतर ਇਹ ਜੇ ਉਸਤਾਦ ਦੇ ਕਬੂਤਰ ਜਿਹੜੇ ਉਸਤਾਦ ਦਉਂਦਾ ਮੋਤੀਆਂ ਵਾਲਾ ਕਬੂਤਰ ਹੈ ਜਿਹਦਾ ਬਾਪ ਤੁਸੀਂ ਲੈ ਗਏ ਸੀ ਅਜੀ ਭੈਣ ਵੀ ਨਹੀਂ ਤੇ ਤੁਹਾਡਾ ਕਬੂਤਰ ਨਹੀਂ ਸੇਮ ਉਹੀ ਹੈ ਜਿਹੜਾ ਤੁਸੀਂ ਲੈ ਗਏ ਸੀ ਹਾਂਜੀ ਬੜਾ ਖੂਬਸੂਰਤ ਕਬੂਤਰ ਤੇ ਬੜਾ ਪਾਕਟ ਕਬੂਤਰ ਉਸਤਾਦ ਨੂੰ ਦਿਓ ਸ਼ੌਕ ਕਰਾਵੇ ਇਹਦਾ ਪਰਸ਼ਾ ਨਹੀਂ ਦਿਖਾ ਦਈਏ ਦਿਖਾਓ ਇਹਦਾ ਬਾਪ ਉਸਤਾਦ ਨੇ 3 ਸਾਲ 4-5 ਸਾਲ ਪਹਿਲੇ ਮੈਨੂੰ ਦਿੱਤਾ ਸੀ 2017 ਚ ਮੈਨੂੰ ਦਿੱਤਾ ਸੀ ਮੇਰੇ ਕੋਲ ਯਾਸੀਨ ਸ਼ਾਹ ਸਾਹਿਬ ਆ ਉਹ ਉਹਨਾਂ ਨੂੰ ਮੈਂ ਭੇਜਤਾ ਸੀ ਗਿਫਟ ਕਰਤਾ ਸੀ ਯਾਸੀਨ ਸ਼ਾਹ ਸਾਹਿਬ ਨੂੰ ਮਾਸ਼ਾ ਅੱਲਾਹ ਜੀ ਉਸਤਾਦ ਜੀ ਅੱਛਾ ਜੀ ਇਹ ਕਿਹੜਾ ਕਬੂਤਰ ਹੈ ਸਾਹਿਬ ਜੀ ਜੀ ਦੋਸਤੋ ਮੇਰੇ ਭਾਈਓ ਸੁਣ ਲਓ ਖਾਸ ਕਰਕੇ ਮੇਰੇ ਭਾਈ ਜਿੰਨੇ ਵੀ ਪਿੰਡ ਵਾਲੇ ਮੇਰੇ ਉਸਤਾਦ ਦੇ ਸ਼ਹਿਰ ਦੇ ਰਹਿਣ ਵਾਲੇ ਉਹ ਮੇਰੇ ਬਜ਼ੁਰਗ ਵੀ ਉੱਥੇ ਨੇ ਇਹ ਮੇਰੇ ਉਸਤਾਦ ਨੇ ਮੈਨੂੰ ਕਬੂਤਰ ਦਿੱਤੇ ਸੀ ਜਿਹੜੇ ਉਹਦੇ ਕਬੂਤਰ ਬਾਜ਼ੀ ਚ ਉੱਡੇ ਸੀ ਮੋਤੀਆਂ ਵਾਲੇ ਕਬੂਤਰ ਸ਼ਾਮ 6-7 ਵਜੇ ਤੱਕ ਕਬੂਤਰ ਉੱਡੇ ਉਹ ਬਾਜ਼ੀ ਦੇ ਵਿੱਚ ਚਿਣੋੜ ਗਏ ਠੀਕ ਹੈ ਇਹ ਮੇਰੇ ਕੋਲ ਕਬੂਤਰ ਤੁਰੇ ਆ ਰਹੇ ਉਦੋਂ ਦੇ ਹੁਣ ਤਾਂ ਰਹਿ 2-4 ਗਏ ਜੇ ਕੋਈ ਲੋਕਾਂ ਨੂੰ ਮੈਂ ਦੇ ਤੇ ਕੋਈ ਜਵਾਬ ਸਾਹਿਬ ਪਿੰਡੀ ਵਾਲੇ ਤੁਹਾਡੇ ਨਾਲ ਆਏ ਸੀ ਉਹ ਕਬੂਤਰ ਲੈ ਗਏ ਸੀ ਮੇਰੇ ਕੋਲ ਠੀਕ ਹੈ ਤੁਸੀਂ ਦਵਾਤੇ ਸੁਣਾ ਇਹ ਕਬੂਤਰ ਜੀ ਦਿਖਾਓ ਇੱਕ ਮਿੰਟ ਅੱਖ ਦਿਖਾਓ ਜੀ ਉੱਡਣ 'ਚ ਵੀ ਸ਼ਾਨ ਦੇਖਣ 'ਚ ਵੀ ਸ਼ਾਨ ਖੂਬਸੂਰਤੀ ਵੀ ਬਹੁਤ ਅਲਾ ਇਹ ਮੇਰੇ ਉਸਤਾਦ ਮਰਹੂਮ ਉਸਤਾਦ ਨਜ਼ੀਰ ਅਲ ਹੁਜੂਰ ਡੋਰਾ ਆਫ ਚਨਿਓਟ ਆਪਣੇ ਵਕਤ ਦੇ ਸ਼ਹਿਨਸ਼ਾਹ ਠੀਕ ਹੈ ਨਾ ਜੀ ਤੁਹਾਡੀ ਮੁਲਾਕਾਤ ਉਹਨਾਂ ਨਾਲ ਹੋਈ ਹੋਈ ਹੈ ਅਤੇ ਇਹ ਉਹਨਾਂ ਨੇ ਮੈਨੂੰ ਕਬੂਤਰ ਦਿੱਤੇ ਸੀ ਸਿਰਫ 2 ਜੋੜੇ ਜਦੋਂ ਛੱਡੇ ਕਬੂਤਰ ਤੇ ਲੋਕਾਂ ਨੂੰ ਵੰਡ ਦਿੱਤੇ ਕਬੂਤਰ ਮੈਨੂੰ ਕਹਿੰਦੇ ਤੂੰ ਨਹੀਂ ਮੰਗਦਾ ਮੈਂ ਕਿਹਾ ਨਹੀਂ ਮੈਨੂੰ ਚਾਹੀਦੇ ਜੀ ਕਹਿੰਦਾ ਤੇਰੀ ਖੁਆਇਸ਼ ਕੀ ਮੈਂ ਕਿਹਾ ਉਹ ਜਿਹੜੇ ਉੱਡੇ ਹੋਏ ਸ਼ਾਮ ਤੱਕ ਠੀਕ ਹੈ 2 ਜੋੜੇ ਮੈਨੂੰ ਦਿੱਤੇ ਸੀ ਅੱਛਾ ਜੀ ਇਹ ਉਹਨਾਂ 2 ਜੋੜਿਆਂ ਦੀ ਨਸਲ ਹੈ ਲੋ ਜੀ ਉਸਤਾਦ ਜੀ ਬਹੁਤ ਸ਼ੁਕਰੀਆ ਤੁਸੀਂ ਆਪਣਾ ਕੀਮਤੀ ਟਾਈਮ ਕੱਢਿਆ ਔਰ ਬੜੇ ਅੱਛੇ ਤੁਸੀਂ ਕਬੂਤਰ ਬਣਾਏ ਆ ਦੋਸਤਾਂ ਨੂੰ ਨੰਬਰ ਸ਼ੰਬਰ ਵੀ ਦਿੱਤਾ ਤੁਹਾਡਾ ਨਾਲ ਰਾਬਤਾ ਕਰਨਗੇ ਸਾਰੇ ਦੋਸਤ ਦਿਖਾ ਦਿਓ ਜਿਹੜਾ ਦਿਖਾਉਣਾ ਦਿਖਾ ਦਿਓ ਉਸਤਾਦ ਕਸੂਰੀ ਜੋੜਾ ਲੈਣ ਗਏ ਨੇ ਇੱਕ ਕਸੂਰੀ ਕੀ ਨੇ ਚੰਗੇ ਨੇ ਤੁਹਾਡੇ ਕੋਲ 2003 ਮੀਆਂ ਸਾਹਿਬ ਦੇ ਕੋਲੋਂ 10,000 ਰੁਪਏ ਪਰ ਬੱਚੇ ਮੈਂ ਲੈ ਕੇ ਆਇਆ ਜੀ ਕੁੰਦਾ ਦਿਖਾਓ ਜੀ ਇਹ ਕਿਹੜਾ ਕਬੂਤਰ ਹੈ ਸਾਹਿਬ ਜੀ ਭਾਈ ਜੀ ਕਸੂਰ ਟਾਈਪ ਵੀ ਮੈਂ ਤੇ ਇਹਨਾਂ ਨਹੀਂ ਜਾਣਦਾ ਬਾਕੀ ਅੱਛੇ ਕਬੂਤਰ ਠੀਕ ਹੈ ਛੱਡ ਦੋ ਉਹਨੂੰ ਆ ਮਾਦੀ ਦਿਖਾਓ ਤੁਸੀਂ ਬਹੁਤ ਖੂਬ ਤਰੀਕੇ ਨਾਲ ਜਾਣਦੇ ਹੋ ਅੱਛਾ ਜੀ ਮਾਸ਼ਾ ਅੱਲਾ ਚੱਲ ਛੱਡ ਦੋ ਉਹ ਗੁਲਾਬੀ ਕੜੀ ਵਾਲੀ ਜਿਹੜੀ ਨਾ ਬਾਈ ਜੀ ਦੇ ਆਪਾਂ ਜੀ ਮਾਸ਼ਾ ਅੱਲਾ ਠੀਕ ਹੋ ਗਏ ਦਿਖਾਓ ਜ਼ਰਾ ਇਹ ਪੜੋ ਤੁਸੀਂ ਮੋਬਾਈਲ ਫੜ ਲਓ ਕਬੂਤਰ
ਪਰ ਆਪਣੀ ਸ਼ਾਨ ਔਰ ਪ੍ਰਧਾਨ ਦੇ ਆਪ ਮਾਲਕ ਨੇ। ਅੱਛਾ ਜੀ, ਬਹੁਤ ਆਲਾ ਜੀ। ਇਹ ਘਰ ਨਿਕਲੀ ਪੱਠੀ ਸਾ ਜੀ ਕਿ ਇਹ ਕਿੰਨੇ ਸੀਗੇ ਜੀ ਸਾਡੇ ਕੋਲ? ਅੱਛਾ, ਆ ਪਿੱਛੇ ਬਿਮਾਰੀ ਆਈ, ਕਿਸੇ ਦਾ ਭਲਾ ਕਰਦਿਆਂ ਕਰਦਿਆਂ ਆਪਣਾ ਬੁਰਾ ਹੋ ਗਿਆ। ਅੱਛਾ, ਹਾਂਜੀ, ਉਹਨੇ ਕਿਹਾ ਮੇਰੇ ਬੱਚੇ ਭਲਾ ਕਰਦੇ। ਵੈਸੇ ਕਦੀ ਬੁਰਾ ਨਹੀਂ ਹੋਇਆ ਸਾਜੀ, ਹੋ ਜਾਂਦਾ ਜੀ, ਨੀਅਤ ਚ ਫਰਕ ਭਲੇ ਦਾ ਹੀ ਭਲਾ ਜੇ ਬਸ। ਅੱਛਾ ਜੀ, ਦਿਖਾਓ ਹੋਰ। ਇਹ ਮੈਂ ਕਰਾਸ ਪਾਇਆ ਜੀ, ਇੱਕ ਕਬੂਤਰੀ ਮੇਰੀ ਹੈ, ਇੱਕ ਗੋਲਡਨ ਪਠਾ ਸਾਪਰੇ। ਅੱਛਾ, ਅਸਾਂ ਇਹ ਆ ਦਿਖਾਈ ਫਸਲ ਹੈ ਜੀ। ਸਪੈਸ਼ਲ ਬਾਈ ਲਿਆਓ। ਹਾਂ, ਹੋਰ ਇੱਥੇ ਕਿਹੜੇ ਨੇ? ਆ ਕਸੂਈ ਕਸੂਈ ਜਿਹੇ ਫਿਰਦੇ ਆ ਜਿਹੜੇ, ਫੜ ਕੇ ਲਿਆਓ ਸਾਰੇ। ਇਹ ਭੈਣਾਂ ਨੇ ਸਾਰੀਆਂ, ਹਾਂਜੀ, ਚੰਗੀਆਂ ਨੇ। ਇਹ ਸਕੂਲ ਦੀਆਂ ਧੀਆਂ, 7 ਨੰਬਰ ਇਹਨਾਂ ਕਣੀਆਂ ਪਈਆਂ ਜੀ, ਇਹਦੇ 9 ਨੰਬਰ। ਇਹਦਾ ਜਾਨ ਸਾਹਿਬ ਕਰਾਸ ਸੁੱਟਿਆ ਜੀ, ਸੁੱਟਿਆ ਜੀ ਕਰਾਸ ਇਹਨਾਂ 'ਚ। ਇਹ ਲਓ ਬਾਈ, ਜਿਹਨੂੰ ਗੋਲਡਨ ਜਾਂ ਹੀਰਾ ਲਾਲ ਵਗੈਰਾ ਕਬੂਤਰ ਕਿਹਾ ਜਾਂਦਾ ਨਾ ਜੀ ਜੀ, ਤੁਹਾਨੂੰ ਪਤਾ ਰਾਮ ਜਾਗਰ ਮੇਰੀ ਦੋਸਤੀ ਹੈ, ਅਤੇ ਉਹਨਾਂ ਨੇ ਮੈਂ ਸਵਾਲ ਕੀਤਾ, ਸਵਾਲ ਕੀਤਾ ਰਾਮ ਸਾਹਿਬ ਕਮਗਰ ਕਬੂਤਰ ਦਾ ਅਸਲ ਰੰਗ ਤਾਂ ਦੱਸੋ। ਕਿਹਨੂੰ ਕਿਹਾ ਤੁਸੀਂ? ਰਾਣਾ ਰਾਮ। ਠੀਕ ਹੈ, ਫਿਰ ਤੁਸੀਂ ਪੁਰਾਣੇ ਹੋ ਤੁਸੀਂ ਜਗ੍ਹਾ ਨਾਲ। ਅੱਛਾ, ਮੇਰਾ ਬੜੀ ਮੇਰੀ ਬੜੀ ਇੱਜ਼ਤ ਕਰਦੇ ਨੇ, ਬਹੁਤ ਆਰਾਮ ਖਾਣ। ਠੀਕ ਹੈ, ਕੀ ਕਰਦੇ? ਸਾਹ ਖਿੱਚ ਕੇ ਉਹਨੇ ਕਿਹਾ ਉਸਤਾਦ ਜੀ ਬੜਾ ਔਖਾ ਜਿਹਾ ਸਵਾਲ ਹੈ, ਮੈਂ ਕਹਿੰਦਾ ਜੀ ਅਸਲ ਰੰਗ ਦੱਸੋ। ਮਾਸ਼ਾਅੱਲਾ ਤੁਹਾਡੇ ਹੁਣ ਤੇ ਪਹਿਲੇ ਇਹਨਾਂ ਨੂੰ ਵੇਖਣ ਡਿਆ ਸੀ ਮੈਂ, 6 ਮਾਹ ਬਾਅਦ ਉੱਤੇ ਆਇਆ ਤੇ। ਲਓ ਬਾਈ, ਇਹ ਤੇ ਛੱਡੀ। ਲਓ ਜੀ ਦੋਸਤੋ, ਉਸਤਾਦ ਦੀਆਂ ਗੱਲਾਂ ਤੁਸੀਂ ਸੁਣੀਆਂ, ਤੁਹਾਨੂੰ ਉਮੀਦ ਆ ਮਜ਼ਾ ਆਇਆ ਹੋਏਗਾ। ਉਸਤਾਦ ਨੇ ਕਬੂਤਰ ਬਣਾਏ ਨੇ, ਬਹੁਤ ਅੱਛੇ ਬਣਾਏ ਨੇ, ਔਰ ਰਿਜ਼ਲਟਡ ਕਬੂਤਰ ਬਣਾ ਲਏ। ਉਸਤਾਦ ਨਾਲ ਰਾਬਤਾ ਕਰੋ, ਉਸਤਾਦ ਦਾ ਨੰਬਰ ਉੱਪਰ ਦਿੱਤਾ। ਕਬੂਤਰਬਾਜ਼ੀ ਦੇ ਉੱਤੇ ਕਿਸੇ ਦੋਸਤ ਨੂੰ ਕੋਈ ਹੈਲਪ ਚਾਹੀਦੀ ਹੋਵੇ, ਕਿਸੇ ਨੂੰ ਸਮਝ ਨਾ ਆਉਂਦੀ ਹੋਵੇ ਕਿਸੇ ਗੱਲ ਦੀ, ਉਸਤਾਦ ਦਾ ਨੰਬਰ ਮੈਂ ਦਿੱਤਾ ਹੋਇਆ, ਤੁਸੀਂ ਉਸਤਾਦ ਨਾਲ ਰਾਬਤਾ ਕਰਨਾ। ਇਨਸ਼ਾਅੱਲਾ ਉਸਤਾਦ ਤੁਹਾਡੇ ਨਾਲ ਪੂਰਾ ਤਾਮਨ ਕਰਨਗੇ। ਵਿਗੜਿਆ ਠੀਕ ਨਾ ਹੋਵੇ ਠੀਕ ਹੈ ਸਰ, ਓਕੇ।